हेलो एंड वेलकम टू द करंट अफेयर सीरीज ऑफ गुरुकुल। गुरुकुल इस ऑनलाइन प्लेटफॉर्म के उपर थोड़ा बहुत स्वागत है। तो इस सैशन में आप डिस्कस कर जा रहे हैं 6 and 7 June 2021 के कुछ इंपॉर्टेंट न्यूज़, जिन्हें भी इंपॉर्टेंट न्यूज़ होंगे जो कि अपने एग्जाम के लिए जरूरी ने उन्होंने आप डिस्कस कर जा रहे हैं इस सैशन के थ्रू। सो स्टार्ट करते हैं अपने फर्स्ट इंपॉर्टेंट डे तो। फर्स्ट इंपॉर्टेंट डे है वर्ल्ड फूड सेफ्टी डे, मतलब जो अपना फूड होंगे वो सेफ होना चाहिए और वास्ते वर्ल्ड लैवल से डे सैलीब्रेट हों हर साल 7 June। सो इसका मतलब की है कि अगर अपना फूड अज के दिन सेफ होएगा तो अपना जो कल है वो बहुत हेल्दी हो जाएगा। बिकॉज अजकल मोस्ट ऑफ द जो पीपल होंगे ना द फूड कंटैमिनेटेड होंगे। अजकल आप देखते हैं पोल्यूटेंट्स किन्ने है फूड के थ्रू अपने बॉडी के एंटर होंगे ने, आप बहुत सारिया हेल्थ दी प्रॉब्लम्स आदि ने। सो जो डे सैलीब्रेट करते हैं FAO उस WHO हो गए तो सस्टेनेबल डिवेलपमेंट गोल्स का भी पार्ट है। सो रल मिला के जो अपना फूड है उसको अपना सेफ रखना वो सेफ्टी वास्ते डे ऑब्जर्व होंगे ताकि आप अपने कल को बेहतर बनाने लिए अपना अज का जो खाना है उसको अच्छा बना के रखिए। यंग फूड जो होंगे उसको थोड़ा अवॉइड करना चाहिए, हैल्दी डाइट लेनी चाहिए जिम्मे सैलड हो गया, फ्रूट्स हो गए, जिन्हों के नाल जी अपनी हैल्थ है वो अच्छी बनी रहे। तो ये जो डे ऑब्जर्व होंगे 7 June हर साल। फर्स्ट इंपॉर्टेंट अपने को क्वेश्चन है पंजाब के रिलेटेड ही है तो काफ़ी सारे सिख ऑर्गनाइजेशन ने प्लान किया कि 6 June 2021 37th एनिवर्सरी सैलीब्रेट करेंगे। किस चीज़ की कड़ा इंसीडेंट होया सी, ऑपरेशन वुडरोज, ऑपरेशन ब्लू स्टार, ऑपरेशन पवन या फिर ऑपरेशन विराट। तो आई थिंक सो आप सबनों पता होएगा पंजाब एक बहुत व्डा इंसीडेंट होया कि होया 1984। तो 1 June तो लैके 8 June तक ये पूरा ईवेंट चलिया जिदे जो उस टाइम की अपनी प्राइम मिनिस्टर हैगी सी इंदिरा गांधी, उन्होंने कहा कि जिन्हें भी आई थिंक सिक्स है जो लुके हुए आ हरिमंदर साहब च उन्होंने मुसाकर करवाना, मतलब एक तरह का घल्लूघारा करवाया गया। सो ये जरा इवेंट होया उसको कहने ऑपरेशन ब्लू स्टार, ऑप्शन बी अपना राइट आंसर होएगा। ब्लू स्टार ऑपरेशन है उस चीज़ की 37th एनिवर्सरी ऑबजर्व करते हैं 6 June अपने काफ़ी सारे सिख ऑर्गनाइजेशन ने इसको ऑबजर्व किया है। मैनी सिख ऑर्गनाइजेशन हैव प्लैंड प्रोग्राम्स प्लान किए थे बट नाउ एट प्रेजेंट हो चुके हैं बिकॉज 6 June होना सी ऑपरेशन ब्लू स्टार की जी 37th एनिवर्सरी आप ऑबजर्व की है। ऑपरेशन ब्लू स्टार एक मिलिट्री एक्शन जिसनों ऑर्डर किया प्राइम मिनिस्टर इंदिरा गांधी ने कि जिन्हें भी सिख मिलीटेंट्स है जो कि हरिमंदर साहब जो कि अपना गोल्डन टैंपल अमृतसर है उस जगह पर लुके हुए उन्होंने सबन मारना, मतलब उन्होंने सबन खत्म करने के लिए जो इवेंट चलाया गया बाय इंदिरा गांधी। द ऑपरेशन वॉज कैरड आउट बिटवीन 1 June and 2 8 June of 1984 June फर्स्ट हाफ फर्स्ट वीक सीगा 1 to 8 June तक का उस टाइम पीरियड के जरा ऑपरेशन चलिया काफ़ी ज़्यादा तबाही हुई। सो ये तुम ये देख सकते हो पिक्चर इस तरह, मतलब जी इमेजस काफ़ी भयानक सीन हैगा सी। सो ऑपरेशन ब्लू स्टार जोड़ा है उसकी 37th एनिवर्सरी आप ऑबजर्व कर रहे हैं इस साल। इंडिया हैज़ एडवांस द टारगेट डेट फॉर अचीविंग हाउ मच परसेंट इथानॉल ब्लैंडिंग इन पेट्रोल बाय 5 years टू 2025। इंडिया ने कहा कि असी जो अपना पेट्रोल है या फिर जो ऑयल होंगे जिदे जो व्हीकल्स चलते अपने तो उन्होंने असी इथानॉल की ब्लैंडिंग करांगे। इथानॉल की होंगे जो बायोमास के बेसिस से आप बनाने एक तरह का जो बायो ऑयल ही होंगे तो और जो अपने फूड प्रोडक्ट्स हो गए उन्होंने वेस्टेज वगैरह यूज करके जो बनाया जाता इनू कहते हैं इथानॉल। तो पेट्रोल जोड़ा है वो आप इथानॉल की ब्लैंडिंग करनी है तो पहला टारगेट सी 2030 मतलब 2030 तक आप ब्लैंडिंग कंप्लीट करनी सी बट नाउ इंडिया कहने कि असी 2030 वाला मतलब 2030 वाला टारगेट 2025 ही अचीव कर लेंगे, 5 साल पहला ही अचीव कर लवेंगे। सो ये टारगेट जोड़ा है वह कि 10% 15% 20% या फिर 25%। सो जो अपना 2030 का टारगेट है सी कि आप 20% ब्लैंडिंग करनी है पेट्रोल दे, मतलब कि अगर 1 liter जा मान लो 10 liter जोड़ा है या फिर 100 liter पेट्रोल आर 20 liter जी इथानॉल होनी चाहिए है तो 20-80 की रेशो आप करनी है पेट्रोल की ताकि पेट्रोल का जोड़ा यूज़ है उसनों घटाया जा सके। बिकॉज आप पेट्रोल वास्ते ऑयल्स वास्ते काफ़ी कंट्रीज से डिपेंडेंट रहना पैदा जिदे करके अपने फॉरन जे रिजर्वस भी जाते रहे, मतलब अपने को इंपोर्ट करा तो ऑबियसली अपने को पैसे जाएंगे आउटफ्लो होगा तो इन चीज़ों रिड्यूस करने के वास्ते ही इंडिया ने टारगेट बनाया 20% ब्लैंडिंग करनी है 2025 पेट्रोल दे इथानॉल की ब्लैंडिंग करनी है। सो इंडिया ने एडवांस कर लिया अपना टारगेट 20% वाला 2025 पहला किन्ना सी 2030 तो क्योंकि अपने जो प्रेजेंट टारगेट है कि 2020 तक आप 10% ब्लैंडिंग करनी सी, मतलब 10% मिक्स करना सी इथानॉल इन पेट्रोल। 2022 तक सी 20% सॉरी
2022 15% ਦਾ ਟਾਰਗੇਟ ਸੀਗਾ ਉਸ ਵਰਗੇ 2030 ਤੱਕ ਕਹਿੰਦੇ 20% ਕਰਨਾ ਸੀ ਬਟ ਨਾਓ ਇਹਨਾਂ ਨੇ ਕਹਿਤਾ ਕਿ ਹੁਣ ਇਹ 2030 ਦੇ ਅਸੀਂ ਵੇਟ ਨਹੀਂ ਕਰਾਂਗੇ ਅਸੀਂ 5 ਸਾਲ ਪਹਿਲਾਂ ਹੀ ਇਸ ਨੂੰ ਅਚੀਵ ਕਰ ਲਾਂਗੇ ਐਟ ਪ੍ਰੈਜੈਂਟ 8.5% ਬਲੈਂਡਿੰਗ ਹੋ ਰਹੀ ਆ ਜਿਹੜੀ ਕਿ 2014 ਵਿੱਚ ਸਿਰਫ ਔਰ ਸਿਰਫ 1 to 1.5% ਹੀ ਬਲੈਂਡਿੰਗ ਹੁੰਦੀ ਸੀ ਮਤਲਬ ਅਗਰ ਆਪਣੇ ਕੋਲ 100 ਲੀਟਰ ਪੈਟਰੋਲ ਹੈ ਤਾਂ ਉਹਦੇ ਵਿੱਚ 91.5 ਜਿਹੜਾ ਪੈਟਰੋਲ ਹੋਏਗਾ ਬਾਕੀ 8.5 ਜਿਹੜਾ ਹੈ ਉਹ ਆਪਾਂ ਇਥਾਨੋਲ ਬਲੈਂਡ ਕਰਾਂਗੇ ਐਟ ਪ੍ਰੈਜੈਂਟ ਸੋ ਇਹ ਸਭ ਕੁਝ ਕਿਉਂ ਹੋ ਰਿਹਾ ਤਾਂ ਕਿ ਆਪਾਂ ਪੈਟਰੋਲ ਦੀ ਖਪਤ ਨੂੰ ਰਿਡਿਊਸ ਕਰ ਸਕੀਏ ਬਿਕੋਜ਼ ਇੰਡੀਆ ਜਿਹੜਾ ਵਰਲਡ ਦਾ ਥਰਡ ਬਿਗੈਸਟ ਇੰਪੋਰਟਰ ਹੈ ਮਤਲਬ ਆਪਾਂ ਆਇਲ ਨੂੰ ਤੀਜੇ ਨੰਬਰ 'ਤੇ ਸਭ ਤੋਂ ਜ਼ਿਆਦਾ ਇੰਪੋਰਟ ਕਰਦੇ ਹਾਂ ਕਾਫੀ ਸਾਰੀਆਂ ਫੋਰਨ ਕੰਟਰੀਜ਼ 'ਤੇ ਆਪਾਂ ਨੂੰ ਡਿਪੈਂਡੈਂਟ ਰਹਿਣਾ ਪੈਂਦਾ ਆਪਣੇ 85% ਡਿਮਾਂਡ ਨੂੰ ਪੂਰਾ ਕਰਨ ਲਈ ਤਾਂ ਪ੍ਰਾਈਸਿਸ ਕਾਫੀ ਹਾਈ ਹੋ ਰਹੇ ਨੇ ਆਪਾਂ ਨੂੰ ਪਤਾ ਹੀ ਹੈ ਵੈਸੇ ਉਹ ਤਾਂ ਵੈਸੇ ਵੀ ਅਗਰ ਇੰਟਰਨੈਸ਼ਨਲ ਮਾਰਕੀਟ ਵਿੱਚ ਘੱਟ ਵੀ ਹੈ ਪ੍ਰਾਈਸਿਸ ਤਾਂ ਵੀ ਆਪਣੇ ਹਾਈ ਹੋ ਰਹੇ ਆ ਕਿਉਂਕਿ ਇੰਪੋਰਟ ਹੋ ਰਿਹਾ ਸੋ ਇਸੇ ਚੀਜ਼ ਨੂੰ ਘੱਟ ਕਰਨ ਦੇ ਵਾਸਤੇ ਹੀ ਜਿਹੜੀ ਕਿਹਾ ਜਾ ਰਿਹਾ ਕਿ 20% ਬਲੈਂਡਿੰਗ ਕਰਨੀ ਆਪਾਂ ਇਥਾਨੋਲ ਦੀ ਸੋ ਇਹ ਆਪਣੀ ਗਵਰਨਮੈਂਟ ਦਾ ਡਿਸੀਜ਼ਨ ਹੈ ਅਗਰ ਇਸ ਤਰ੍ਹਾਂ ਦਾ ਕੰਮ ਹੋਏਗਾ ਤਾਂ ਕਾਫੀ ਬੈਨੀਫਿਟ ਆਪਣੇ ਇਨਵਾਇਰਮੈਂਟ ਦੇ ਲਈ ਵੀ ਬਿਕੋਜ਼ ਇਹ ਜਿਹੜੇ ਪੈਟਰੋਲ ਹੈ ਉਹਦੇ ਨਾਲ ਕਾਫੀ ਜ਼ਿਆਦਾ ਨੁਕਸਾਨ ਵੀ ਹੁੰਦਾ ਆਪਣੇ ਇਨਵਾਇਰਮੈਂਟ ਨੂੰ ਇਹਦੇ ਵਿੱਚੋਂ ਜਿਹੜੇ ਪੋਲਿਊਟੈਂਟਸ ਨਿਕਲਦੇ ਨੇ ਜਿਹੜਾ ਇਥਾਨੋਲ ਵਾਲਾ ਪੈਟਰੋਲ ਹੋਏਗਾ ਉਹਦੇ ਵਿੱਚੋਂ ਇੰਨਾ ਜ਼ਿਆਦਾ ਹਾਰਮ ਨਹੀਂ ਹੋਏਗਾ ਇਨਵਾਇਰਮੈਂਟ ਨੂੰ ਸੋ ਦੋਨੋਂ ਪੁਆਇੰਟ ਆਫ ਵਿਊ ਤੋਂ ਇੰਪੋਰਟੈਂਟ ਹੈ ਫਾਈਨੈਂਸ਼ੀਅਲ ਟਰਮਸ ਦੇ ਵਿੱਚ ਵੀ ਅਤੇ ਆਪਣੇ ਇਨਵਾਇਰਮੈਂਟ ਦੇ ਪੁਆਇੰਟ ਆਫ ਵਿਊ ਤੋਂ ਵੀ ਕੁਸ਼ਚਨ By June 2021, the forest and tree cover in the country has reached how much percent of the geographic area which is spread over 8 lakh square kilometers? Matlab, June 2021, agar aapa gal kariye, India vich kinna forest cover ho chuke hai, jehda ki hega ta hai 8 lakh square kilometer to vi upar, but agar aapa percentage de point of view to gal kariye, ta kinne percent jehda forest cover te tree cover apne India vich hega, apne total area da, matlab jinna vi India da ਜੋਗ੍ਰਾਫਿਕਲ ਏਰੀਆ ਹੈ ਉਸ ਜੋਗ੍ਰਾਫਿਕਲ ਏਰੀਆ ਦਾ ਕਿੰਨੇ ਪਰਸੈਂਟ ਆਪਾਂ ਫੋਰੈਸਟ ਕਹਿ ਸਕਦੇ ਜਿਹੜਾ ਕਿ ਗਿਣਤੀ ਵਿੱਚ ਹੈਗਾ 8 ਲੱਖ ਸਕੁਅਰ ਕਿਲੋਮੀਟਰ ਤੋਂ ਵੀ ਉੱਪਰ ਸੋ ਇਹ ਆਪਣੇ ਕੋਲ ਹੈਗਾ 24.56% ਐਟ ਪ੍ਰੈਜੈਂਟ ਇੰਡੀਆ ਦਾ ਜਿਹੜਾ ਫੋਰੈਸਟ ਕਵਰ ਹੈ ਉਹ ਪੂਰੇ ਜਿਹੜੇ ਆਪਣੇ ਏਰੀਆ ਦਾ 24.56% ਆ Option C is the right answer. The forest and tree cover in the country has reached 24.56% of the geographic area. Jehda ki 8 lakh square kilometer to vi upar hai. India ne pichle 6 years de vich jehda apna forest cover hai usnu 15,000 ਸਕੁਅਰ ਕਿਲੋਮੀਟਰ ਦੇ ਉੱਪਰ ਇਨਕਰੀਜ਼ ਕਰ ਲਿਆ ਐਂਡ ਇੰਡੀਆ ਵਿੱਚ ਕਾਫੀ ਸਾਰੀਆਂ ਬਾਇਓਡਾਇਵਰਸਿਟੀਜ਼ ਵੀ ਹੈਗੀਆਂ ਨੇ ਵਾਈਲਡ ਲਾਈਫ ਸੈਂਚਰੀ ਆ ਉਹਦੇ ਪੁਆਇੰਟ ਆਫ ਵਿਊ ਤੋਂ ਕਾਫੀ ਰਿਚ ਕੰਟਰੀ ਹੈ ਆਪਾਂ ਅਗਰ ਪੂਰੇ ਵਰਲਡ ਦੀ ਗੱਲ ਕਰੀਏ ਤਾਂ ਜਿੰਨੇ ਵੀ ਪੂਰੇ ਵਰਲਡ 'ਚ ਟਾਈਗਰਸ ਅਤੇ ਏਸ਼ੀਆਟਿਕ ਲਾਇਨਸ ਨੇ ਉਹਨਾਂ ਦੀ 70% ਪਾਪੂਲੇਸ਼ਨ ਆਪਣੇ ਇੰਡੀਆ ਦੇ ਵਿੱਚ ਰਹਿੰਦੀ ਆ ਐਂਡ 60% ਆਫ ਲੈਪਰਡ ਗਲੋਬਲ ਪਾਪੂਲੇਸ਼ਨ ਜਿੰਨੇ ਵੀ ਵਰਲਡ 'ਚ ਲੈਪਰਡਸ ਹੈਗੇ ਨੇ ਉਹਦਾ 60% ਪਾਰਟ ਇੰਡੀਆ ਦੇ ਵਿੱਚ ਹੀ ਰਹਿੰਦਾ ਮਤਲਬ ਅਗਰ ਆਪਾਂ ਗੱਲ ਕਰੀਏ ਕਿ ਪੂਰੇ ਵਰਲਡ 'ਚ ਟਾਰਗੇਟ ਟਾਈਗਰ ਜਾਂ ਫਿਰ ਏਸ਼ੀਆਟਿਕ ਲਾਇਨਸ 100 ਨੇ ਤਾਂ ਇੰਡੀਆ 'ਚ ਕਿੰਨੇ ਆ 70 ਅਗਰ ਲੈਪਰਡ ਪੂਰੇ ਵਰਲਡ ਵਿੱਚ 100 ਨੇ ਤਾਂ ਇੰਡੀਆ 'ਚ ਕਿੰਨੇ ਹੋ ਗਏ 60 ਤਾਂ ਇਹ ਪਰਸੈਂਟੇਜ ਦੇ ਪੁਆਇੰਟ ਆਫ ਵਿਊ ਤੋਂ ਅਗਰ ਆਪਾਂ ਦੇਖ ਸਕਦੇ ਹਾਂ ਕਿ ਆਪਣੀ ਇੰਡੀਆ ਇੰਨੀ ਜ਼ਿਆਦਾ ਰਿਚ ਹੈ ਬਾਇਓਡਾਇਵਰਸਿਟੀ ਦੇ ਪੁਆਇੰਟ ਆਫ ਵਿਊ ਤੋਂ ਉਸ ਤੋਂ ਇਲਾਵਾ ਆਪਣੇ ਇੰਡੀਆ 'ਚ ਜਿਹੜੇ 3 ਬਾਇਓਡਾਇਵਰਸਿਟੀ ਹੌਟਸਪੋਟ ਵੀ ਨੇ ਇੱਕ ਤਾਂ ਹੋ ਗਿਆ ਇੰਡੀਆ ਦੇ ਵੈਸਟਰਨ ਘਾਟਸ 'ਤੇ ਦੂਸਰਾ ਹੋ ਗਿਆ ਆਪਣੇ ਨੌਰਥ ਈਸਟਰਨ ਇੰਡੀਆ ਜਿਹੜੀ ਆਪਣੀ ਮਿਆਂਮਾਰ ਦੇ ਨਾਲ ਬਾਉਂਡਰੀ ਹੈ ਤੀਸਰਾ ਹੋ ਗਿਆ ਹਿਮਾਲਿਆਸ 3 ਬਾਇਓਡਾਇਵਰਸਿਟੀ ਹੌਟਸਪੋਟ ਆ ਕਾਫੀ ਰਿਚ ਕੰਟਰੀ ਆ ਬਾਇਓਡਾਇਵਰਸਿਟੀ ਦੇ ਪੁਆਇੰਟ ਆਫ ਵਿਊ ਤੋਂ ਸੋ ਉਸਦੇ ਲਈ ਹੀ ਆਪਣਾ ਜਿਹੜਾ ਫੋਰੈਸਟ ਕਵਰ ਹੈ ਉਸਨੂੰ ਇਨਕਰੀਜ਼ ਕੀਤਾ ਜਾ ਰਿਹਾ ਤਾਂ ਕਿ ਆਪਣੀ ਕੰਟਰੀ ਨੂੰ ਪੋਲਿਊਸ਼ਨ ਫ੍ਰੀ ਬਣਾਇਆ ਜਾ ਸਕੇ ਇਨਵਾਇਰਮੈਂਟ ਫਰੈਂਡਲੀ ਬਣਾਇਆ ਜਾ ਸਕੇ ਸੋ ਕਾਫੀ ਇੰਪੋਰਟੈਂਟ ਫੈਕਟਰ ਹੈ ਤੁਸੀਂ ਵੀ ਕੰਮ ਆਪਣਾ ਕੰਟਰੀਬਿਊਟ ਕਰ ਸਕਦੇ ਹੋ ਕੋਈ ਨਾ ਕੋਈ ਟ੍ਰੀ ਲਗਾ ਸਕਦੇ ਹੋ ਕਿਸੇ ਵੀ ਬਹਾਨੇ ਲਾਈਕ ਤੁਹਾਡਾ ਬਰਥਡੇ ਆਇਆ ਜਾਂ ਫਿਰ ਕਿਸੇ ਨੀਅਰ ਐਂਡ ਡੀਅਰ ਵਨ ਦਾ ਬਰਥਡੇ ਆਇਆ ਕੋਈ ਈਵੈਂਟ ਹੋਇਆ ਤਾਂ ਉੱਥੇ ਤੁਸੀਂ ਕਿਸੇ ਵੀ ਜਗ੍ਹਾ 'ਤੇ ਟ੍ਰੀ ਪਲਾਂਟ ਕਰ ਸਕਦੇ ਹੋ ਤਾਂ ਕਿ ਆਪਾਂ ਵੀ ਕੰਟਰੀਬਿਊਟ ਕਰ ਸਕੀਏ ਇਸ ਫੋਰੈਸਟ ਕਵਰ ਨੂੰ ਹੋਰ ਜ਼ਿਆਦਾ ਇਨਕਰੀਜ਼ ਕਰਨ ਦੇ ਲਈ ਸੋ ਕਾਫੀ ਅੱਛਾ ਕੰਮ ਕਰ ਰਹੀ ਹੈ ਆਪਣੀ ਗਵਰਨਮੈਂਟ ਅਲੱਗ ਅਲੱਗ ਏਜੰਸੀਜ਼ ਨੈਕਸਟ ਕੁਸ਼ਚਨ ਆਪਣੇ ਕੋਲ ਇੰਟਰਨੈਸ਼ਨਲ ਇਸ਼ੂਜ਼ ਦਾ ਹੈ G7 ਕੰਟਰੀਜ਼ ਨੇ ਮਿਲ ਕੇ ਮੀਟਿੰਗ ਕੀਤੀ ਆ ਅਤੇ ਉਹਨਾਂ ਨੇ ਡਿਸਾਈਡ ਕਰਿਆ ਕਿ ਮਿਨੀਮਮ ਕਾਰਪੋਰੇਟ ਟੈਕਸ ਰੱਖਾਂਗੇ ਅਸੀਂ ਮਤਲਬ ਹੁਣ ਤੱਕ ਦਾ ਮਿਨੀਮਮ ਕਾਰਪੋਰੇਟ ਟੈਕਸ ਹੋਏਗਾ ਇੱਕ ਸੈੱਟ ਕਰਨਗੇ ਕਿਉਂ ਕੀਤਾ ਜਾ ਰਿਹਾ ਕਿਉਂਕਿ ਬੇਸਿਕਲੀ ਹੁੰਦਾ ਇਹ ਆ ਕਿ ਫੋਰ ਐਗਜ਼ਾਮਪਲ ਕੋਈ ਮਲਟੀਨੈਸ਼ਨਲ ਕੰਪਨੀ ਆ ਉਸ ਕੰਟਰੀ ਦੀਆਂ ਉਸ ਕੰਪਨੀ ਦੀਆਂ ਬ੍ਰਾਂਚਸ ਅਲੱਗ ਅਲੱਗ ਕੰਟਰੀਜ਼ ਵਿੱਚ ਨੇ ਜਿਵੇਂ ਕਿ ਮੰਨ ਲਓ ਇੰਡੀਆ ਹੋ ਗਿਆ USA ਹੋ ਗਿਆ ਰਸ਼ੀਆ ਫਰਾਂਸ ਜਰਮਨੀ ਅਲੱਗ ਅਲੱਗ ਕੰਟਰੀਜ਼ ਦੇ ਵਿੱਚ ਆ ਹੁਣ ਉਸ ਕੰਟਰੀ ਨੂੰ ਐਂਡ 'ਤੇ ਜਿਹੜਾ ਪ੍ਰੋਫਿਟ ਹੁੰਦਾ ਹਰ ਸਾਲ ਉਸ ਪ੍ਰੋਫਿਟ 'ਤੇ ਟੈਕਸ ਲੱਗਣਾ ਹੁੰਦਾ ਉਹ ਕੰਪਨੀ ਕੀ ਕਰਦੀ ਹੈ ਜਿਸ ਕੰਟਰੀ ਦੇ ਵਿੱਚ ਸਭ ਤੋਂ ਮਿਨੀਮਮ ਟੈਕਸ ਹੁੰਦਾ ਫੋਰ ਐਗਜ਼ਾਮਪਲ ਆਪਾਂ ਮੰਨ ਲਈਏ ਕਿ ਸਭ ਤੋਂ ਘੱਟ ਟੈਕਸ ਲਗਾ ਰਿਹਾ ਜਰਮਨੀ ਵੈਸੇ ਤਾਂ ਮੋਰੀਸ਼ੀਅਸ ਲਗਾਉਂਦਾ ਚਲੋ ਮੋਰੀਸ਼ੀਅਸ ਦੇ ਸਭ ਤੋਂ ਘੱਟ ਟੈਕਸ ਲੱਗ ਗਿਆ ਤਾਂ ਉਹ ਕੰਪਨੀ ਕੀ ਕਰੇਗੀ ਜਿੰਨਾ ਕੰਟਰੀਜ਼ ਬਾਕੀ
ਕੰਟਰੀਜ਼ ਵਿੱਚ ਟੈਕਸ ਜ਼ਿਆਦਾ ਲੱਗਦਾ ਹੈ ਉਹਨਾਂ ਦਾ ਪ੍ਰੋਫਿਟ ਵੀ ਉਹ ਮੋਰੀਸ਼ੀਅਸ ਦਾ ਹੀ ਸ਼ੋਅ ਕਰੇਗੀ ਵੀ ਅਸੀਂ ਮੋਰੀਸ਼ੀਅਸ 'ਚ ਹੀ ਪ੍ਰੋਫਿਟ ਕਮਾਇਆ ਤਾਂ ਕਿ ਉਹਨਾਂ ਨੂੰ ਟੈਕਸ ਘੱਟ ਪੇ ਕਰਨਾ ਪਵੇ ਇਹ ਕਿਉਂ ਹੁੰਦਾ ਬਿਕੋਜ਼ ਹਰ ਜਗ੍ਹਾ 'ਤੇ ਟੈਕਸ ਰੇਟ ਅਲੱਗ ਅਲੱਗ ਨੇ ਜਿਵੇਂ ਐਟ ਪ੍ਰੈਜੈਂਟ ਆਪਣੇ ਇੰਡੀਆ 'ਚ ਜਿਹੜਾ ਕਾਰਪੋਰੇਟ ਟੈਕਸ ਆ ਉਹ ਕਿੰਨਾ 22% ਤਾਂ ਇਸੇ ਲਈ G7 ਕੰਟਰੀਜ਼ ਨੇ ਕਿਹਾ ਕਿ ਅਸੀਂ ਇੱਕ ਮਿਨੀਮਮ ਕਾਰਪੋਰੇਟ ਟੈਕਸ ਰੇਟ ਆ ਗਲੋਬਲ ਕਾਰਪੋਰੇਟ ਟੈਕਸ ਉਸਨੂੰ ਫਿਕਸ ਕਰ ਰਹੇ ਹਾਂ ਤਾਂ ਕਿ ਕੰਪਨੀਜ਼ ਜਿੰਨਾ ਕੰਟਰੀ ਦੇ ਵਿੱਚ ਉਹ ਆਪਣਾ ਪ੍ਰੋਫਿਟ ਅਰਨ ਕਰਦੀਆਂ ਉਸੇ ਕੰਟਰੀ ਦੇ ਵਿੱਚ ਉਹ ਸ਼ੋਅ ਕਰਨ ਠੀਕ ਹੈ ਇਨ ਟੂ ਇਨਸ਼ੋਰ ਦੈਟ ਟੈਕਸਿਸ ਵਰ ਪੇਡ ਇਨ ਦਾ ਕੰਟਰੀਜ਼ ਵੀ ਆਰ ਬਿਜ਼ਨਸਿਸ ਓਪਰੇਟ ਹੁਣ ਅਗਰ ਮੰਨ ਲਓ ਕੋਈ ਕੰਪਨੀ ਆ ਇੰਡੀਆ ਦੇ ਵਿੱਚ ਵੀ ਓਪਰੇਟ ਕਰ ਰਹੀ ਹੈ ਮੋਰੀਸ਼ੀਅਸ ਵਿੱਚ ਵੀ ਓਪਰੇਟ ਕਰ ਰਹੀ ਆ ਇੰਡੀਆ ਦੇ ਵਿੱਚ ਜਿਹੜਾ ਉਹਨੇ ਬਿਜ਼ਨਸ ਕੀਤਾ ਪੈਸੇ ਕਮਾਇਆ ਉਹਦਾ ਟੈਕਸ ਇੰਡੀਆ ਨੂੰ ਆਉਂਦਾ ਤਾਂ ਇੰਡੀਆ ਨੂੰ ਇਨਕਮ ਹੁੰਦੀ ਬਟ ਉਹ ਕੀ ਕਰਦੇ ਨੇ ਇੰਡੀਆ ਵਿੱਚ ਟੈਕਸ ਰੇਟ ਜ਼ਿਆਦਾ ਹੈ ਮੋਰੀਸ਼ੀਅਸ ਦੇ ਵਿੱਚ ਘੱਟ ਹੈ ਤਾਂ ਉਹ ਕਹਿੰਦੇ ਨੇ ਕਿ ਸਾਰਾ ਪ੍ਰੋਫਿਟ ਅਸੀਂ ਮੋਰੀਸ਼ੀਅਸ ਦੇ ਵਿੱਚ ਅਰਨ ਕੀਤਾ ਤਾਂ ਇੰਡੀਆ ਦੇ ਕੋਲ ਪੈਸੇ ਨਹੀਂ ਆਉਂਦੇ ਇੰਡੀਆ ਦੇ ਕੋਲ ਟੈਕਸ ਨਹੀਂ ਪੇ ਹੁੰਦੇ ਇਹੀ ਰੀਜ਼ਨ ਹੈ G7 ਕੰਟਰੀਜ਼ ਇੱਕ ਗਲੋਬਲ ਕਾਰਪੋਰੇਟ ਟੈਕਸ ਫਿਕਸ ਕਰ ਰਹੀਆਂ ਤਾਂ ਕਿ ਸਾਰੀਆਂ ਕੰਪਨੀਜ਼ ਜਿਸ ਕੰਟਰੀ ਦੇ ਵਿੱਚ ਉਹਨਾਂ ਨੇ ਟੈਕਸ ਪੇ ਕਰਨਾ ਬੰਦ ਹੈ ਜਿਸ ਕੰਪਨੀ ਦੇ ਵਿੱਚ ਜਿਸ ਕੰਟਰੀ ਦੇ ਵਿੱਚ ਉਹ ਓਪਰੇਸ਼ਨ ਕਰ ਰਹੇ ਆ ਉਸੇ ਕੰਟਰੀ ਦੇ ਵਿੱਚ ਉਹ ਆਪਣਾ ਟੈਕਸ ਪੇ ਕਰਨ ਸੋ ਇਹ ਜਿਹੜਾ ਟੈਕਸ ਰੇਟ ਹੈ 5% 10% 15% ਜਾਂ ਫਿਰ 20% ਸੋ ਜਿਹੜਾ ਇਹ ਗਲੋਬਲ ਮਿਨੀਮਮ ਟੈਕਸ ਪੇ ਫਿਕਸ ਕੀਤਾ ਗਿਆ G7 ਕੰਟਰੀਜ਼ ਦੇ ਦੁਆਰਾ ਇਹ ਹੈ 15% ਆਪਸ਼ਨ ਸੀ ਇਜ਼ ਦਾ ਰਾਈਟ ਆਂਸਰ ਡਾਇਰੈਕਟਲੀ ਆਪਾਂ ਨੂੰ ਪੇਪਰ ਦੇ ਵਿੱਚ ਕੁਸ਼ਚਨ ਬਣ ਸਕਦਾ ਹੈ ਕਿ ਕਿੰਨਾ ਮਿਨੀਮਮ ਗਲੋਬਲ ਕਾਰਪੋਰੇਟ ਟੈਕਸ ਫਿਕਸ ਕੀਤਾ ਗਿਆ ਇਹ ਕੀਤਾ ਗਿਆ 15% ਗਰੁੱਪ ਆਫ ਵਰਲਡਸ ਰਿਚੈਸਟ ਨੇਸ਼ਨ ਜਿਹੜਾ G7 ਆ ਨਾ ਇਹ ਵਰਲਡ ਦੇ ਰਿਚੈਸਟ ਨੇਸ਼ਨ ਦਾ ਇੱਕ ਗਰੁੱਪ ਬਣਿਆ ਹੋਇਆ ਉਹਨਾਂ ਨੇ 5 ਜੂਨ ਨੂੰ ਇੱਕ ਮੀਟਿੰਗ ਕੀਤੀ ਸੀ ਅਤੇ ਇਹ ਇੱਕ ਲੈਂਡਮਾਰਕ ਜਿਹੜੇ ਉਹਨਾਂ ਡਿਸੀਜ਼ਨ ਲਿਆ ਹੈ ਕਿ ਕ੍ਰੋਸ ਬਾਰਡਰ ਜਿਹੜੇ ਲੂਪ ਹੋਲਸ ਨੇ ਟੈਕਸ ਦੇ ਉਹਨਾਂ ਨੂੰ ਕੰਪਨੀਜ਼ ਅਲੱਗ ਅਲੱਗ ਨਾ ਅਡੋਪਟ ਕਰਨ ਉਹ ਇੱਕ ਮਿਨੀਮਮ ਟੈਕਸ ਪੇ ਕਰਨ 15% ਦਾ ਤਾਂ ਕਿ ਜਿਸ ਕੰਟਰੀ ਦੇ ਵਿੱਚ ਓਪਰੇਸ਼ਨਸ ਹੋਏ ਆ ਉਸੇ ਕੰਟਰੀ ਦੇ ਵਿੱਚ ਉਸ ਚੀਜ਼ ਦੇ ਟੈਕਸਿਸ ਪੇ ਹੋਣ ਉਸ ਕੰਟਰੀ ਨੂੰ ਇਨਕਮ ਜਨਰੇਟ ਹੋਣ ਸੋ G7 ਦੇ ਵਿੱਚ ਅਗਰ ਆਪਾਂ ਗੱਲ ਕਰੀਏ ਕਿੰਨੀਆਂ ਕੰਟਰੀਜ਼ ਨੇ ਆਪਣੇ ਕੋਲ 7 ਕੰਟਰੀਜ਼ ਨੇ ਫਰਾਂਸ ਜਰਮਨੀ ਇਟਲੀ ਤਿੰਨੋਂ ਕੰਟਰੀਜ਼ ਕਿਹੜੀਆਂ ਹੋ ਗਈਆਂ ਯੂਰਪ ਦੀਆਂ ਸੋਰੀ ਐਂਡ UK ਵੀ ਜਿਹੜਾ ਆਪਣੇ ਕੋਲ ਹੈਗਾ ਉਹ ਵੀ ਆਪਣੇ ਕੋਲ ਹੈਗਾ ਇਹ ਯੂਰਪ ਦਾ ਉਸ ਵਾਰ USA ਅਤੇ ਕੈਨੇਡਾ ਦੋ ਕੰਟਰੀਜ਼ ਕਿੱਥੋਂ ਦੀਆਂ ਨੇ ਨੌਰਥ ਅਮੈਰੀਕਾ ਇੱਕ ਕੰਟਰੀ ਸਿਰਫ ਹੈਗੀ ਆ ਆਪਣੇ ਕੋਲ ਏਸ਼ੀਆ ਦੀ ਜਿਹੜੀ ਕੀ ਹੈ ਜਪਾਨ ਸੋ ਇਸਦਾ ਤੁਸੀਂ ਪਿਕਚਰ ਦੇਖ ਸਕਦੇ ਹੋ ਇਹ ਆਪਣੇ ਕੋਲ ਮੈਪ ਹੈਗਾ G7 ਕੰਟਰੀਜ਼ ਦਾ ਦੋ ਕੰਟਰੀਜ਼ ਆਉਂਦੀਆਂ ਨੇ ਜਿਹੜਾ ਯੈਲੋ ਰੀਜ਼ਨ ਹੈ ਨੌਰਥ ਅਮੈਰੀਕਾ ਦਾ USA ਐਂਡ ਕੈਨੇਡਾ ਉਸ ਵਕਤ ਜਿਹੜੀਆਂ ਆਪਣੇ ਕੋਲ 4 ਕੰਟਰੀਜ਼ ਨੇ ਉਹ ਆਉਂਦੀਆਂ ਨੇ ਯੂਰਪ ਦੇ ਵਿੱਚੋਂ ਜਿਹਦੇ 'ਚ ਹੈ ਯੂਨਾਈਟਡ ਕਿੰਗਡਮ ਫਰਾਂਸ ਇਟਲੀ ਜਰਮਨੀ ਇੱਕ ਕੰਟਰੀ ਜਿਹੜੀ ਹੈ ਉਹ ਏਸ਼ੀਆ ਦੀ ਜਿਹੜੀ ਕੀ ਹੈ ਜਪਾਨ ਸੋ ਇਹ ਗਰੁੱਪ ਆਫ 7 ਕੰਟਰੀਜ਼ ਆ ਇਸ ਤੋਂ ਪਹਿਲਾਂ ਇਹ ਜਿਹੜਾ 1975 ਵਿੱਚ ਸਿਰਫ ਔਰ ਸਿਰਫ 6 ਕੰਟਰੀਜ਼ ਹੁੰਦੀਆਂ ਸੀ ਉਸ ਵਕਤ ਫਿਰ 7 ਹੋ ਗਿਆ ਫਿਰ 8 ਵੀ ਹੋਈਆਂ ਮਤਲਬ 8ਵਾਂ ਜਿਹੜਾ ਇਹਦੇ ਵਿੱਚ ਕੰਟਰੀ ਸੀ ਉਹ ਰਸ਼ੀਆ ਵੀ ਹੈਗਾ ਸੀ ਬਟ 2014 ਦੇ ਵਿੱਚ ਰਸ਼ੀਆ ਨੇ ਕ੍ਰਾਈਮੀਆ ਨੂੰ ਅਨੈਕਸ ਕੀਤਾ ਜਿਹਦੇ ਕਰਕੇ ਇਹਨਾਂ 'ਤੇ ਚਾਰਜਸ ਲੱਗੇ ਅਤੇ ਰਸ਼ੀਆ ਨੂੰ ਸਸਪੈਂਡ ਕਰ ਦਿੱਤਾ ਗਿਆ G7 ਕੰਟਰੀਜ਼ ਜਿਹੜੀਆਂ ਨੇ ਪੂਰੇ ਵਰਲਡ ਦੀ ਅਗਰ ਆਪਾਂ GDP ਦੀ ਗੱਲ ਕਰੀਏ ਤਾਂ 40% ਸਿਰਫ ਇਹਨਾਂ 7 ਨੇਸ਼ਨਸ ਦੇ ਵਿੱਚੋਂ ਆਉਂਦਾ ਐਂਡ ਪੂਰੇ ਵਰਲਡ ਦੀ ਪਾਪੂਲੇਸ਼ਨ ਦਾ 10ਵਾਂ ਹਿੱਸਾ ਇਹਨਾਂ 7 ਕੰਟਰੀਜ਼ ਦੇ ਵਿੱਚ ਆਉਂਦਾ ਸੋ ਇਹ G7 ਕੰਟਰੀਜ਼ ਦੀ ਇੱਕ ਛੋਟੀ ਜਿਹੀ ਇਨਫੋਰਮੇਸ਼ਨ ਹੋ ਗਈ ਕਾਫੀ ਇੰਪੋਰਟੈਂਟ ਕੁਸ਼ਚਨ ਬਣਦਾ ਆਪਾਂ ਨੂੰ ਐਗਜ਼ਾਮ ਵਿੱਚ ਡਾਇਰੈਕਟਲੀ ਪੁੱਛਿਆ ਜਾ ਸਕਦਾ ਲਾਈਕ ਆਪਾਂ ਨੂੰ 4 ਆਪਸ਼ਨਸ ਦੇ ਦੇਣਗੇ ਕਿਹੜੀ ਕੰਟਰੀ G7 ਦਾ ਪਾਰਟ ਨਹੀਂ ਹੈਗੀ ਇਸ ਤਰ੍ਹਾਂ ਦੇ ਕੁਸ਼ਚਨ ਆਮ ਤੌਰ 'ਤੇ ਆਪਾਂ ਨੂੰ ਬਣ ਸਕਦੇ ਆ ਨੈਕਸਟ ਕੁਸ਼ਚਨ ਆਪਣੇ ਕੋਲ ਹੈ PVTGs ਦੇ ਨਾਲ ਰਿਲੇਟਡ ਤੋ ਵਿਚ ਆਫ ਦਾ ਫੋਲੋਇੰਗ ਹੈਜ਼ ਇਸ਼ੂਡ ਐਨ ਐਡਵਾਈਜ਼ਰੀ ਟੂ ਦਾ ਸੈਂਟਰ ਸਟੇਟਸ ਐਂਡ UTs ਟੂ ਇਨਸ਼ੋਰ ਪ੍ਰੋਟੈਕਸ਼ਨ ਆਫ ਹਿਊਮਨ ਰਾਈਟਸ ਆਫ ਆਲ ਪਰਟੀਕੁਲਰਲੀ ਵਲਨਰੇਬਲ ਟ੍ਰਾਈਬਲ ਗਰੁੱਪਸ ਇਹ ਜਿਹੜੇ ਹੁੰਦੇ ਨੇ ਟ੍ਰਾਈਬਲ ਗਰੁੱਪਸ ਟ੍ਰਾਈਬਲ ਗਰੁੱਪਸ ਮਤਲਬ ਜਿਹੜੇ ਆਪਣੇ ਪੰਜਾਬ ਦੇ ਵਿੱਚ ਤਾਂ ਵੈਸੇ ਨਹੀਂ ਹੈਗੇ ਨੌਰਥ ਈਸਟਰਨ ਦੀ ਜਿਹੜੀਆਂ ਸਟੇਟ ਹੈਗੀਆਂ ਨੇ ਉਹਨਾਂ ਵਿੱਚ ਕਾਫੀ ਜ਼ਿਆਦਾ ਟ੍ਰਾਈਬਲ ਗਰੁੱਪਸ ਹੈਗੇ ਆ ਉੜੀਸਾ ਮੱਧਿਆ ਪ੍ਰਦੇਸ਼ ਇਹਨਾਂ ਜਿਹੜੇ ਅਲੱਗ ਅਲੱਗ ਸਟੇਟਸ ਵਿੱਚ ਕਾਫੀ ਜ਼ਿਆਦਾ ਜਿਹੜੇ ਟ੍ਰਾਈਬਲ ਗਰੁੱਪਸ ਰਹਿੰਦੇ ਆ ਮਤਲਬ ਟ੍ਰਾਈਬਲ ਪੀਪਲ ਜਿਹੜੇ ਕਿ ਬੇਸਿਕਲੀ ਜੰਗਲਾਂ ਦੇ ਵਿੱਚ ਰਹਿ ਕੇ ਆਪਣਾ ਜੀਵਨ ਸਪੈਂਡ ਕਰਦੇ ਆ ਆਪਣੇ ਤੋਂ ਲਾਈਫ ਉਹਨਾਂ ਦੀ ਬਿਲਕੁਲ ਡਿਫਰੈਂਟ ਹੁੰਦੀ ਆ ਆਪਾਂ ਬਹੁਤ ਮਾਡਰਨਾਈਜ਼ ਹੋ ਚੁੱਕਿਆ ਉਹ ਨਹੀਂ ਹੋਏ ਆ ਉਹਨਾਂ ਦੇ ਵਿੱਚ ਵੀ ਇੱਕ ਸੈਕਸ਼ਨ ਹੁੰਦਾ ਜਿਹਨੂੰ ਆਪਾਂ ਕਹਿੰਦੇ ਹਾਂ PVTG ਪਰਟੀਕੁਲਰਲੀ ਵਨਰੇਬਲ ਟ੍ਰਾਈਬਲ ਗਰੁੱਪਸ ਮਤਲਬ ਜਿਹੜੇ ਬਹੁਤ ਹੀ ਜ਼ਿਆਦਾ ਇਫੈਕਟ ਹੋਏ ਨੇ ਆਪਦੇ ਲਾਈਕ ਜਿਹੜੇ ਬਹੁਤ ਹੀ ਜ਼ਿਆਦਾ ਡਿਫਰੈਂਟ ਨੇ ਆਪਣੇ ਤੋਂ ਬਿਲਕੁਲ ਬੇਸਿਕ ਲਾਈਫ ਜਿੰਦੇ ਪਏ ਜਿਹੜੀ ਆਪਣੀ ਪਹਿਲਾਂ ਪੁਰਾਣੀ ਲਾਈਫ ਹੁੰਦੀ ਸੀ ਸਾ ਇਹਨਾਂ ਦੇ ਰਾਈਟਸ ਨੂੰ ਪ੍ਰੋਟੈਕਟ ਕਰਨਾ ਬਹੁਤ ਜ਼ਰੂਰੀ ਹੈ ਬਿਕੋਜ਼ ਇਹ ਉੱਥੇ ਹੀ ਰਹਿ ਕੇ ਆਪਣਾ ਜੀਵਨ ਸਪੈਂਡ ਕਰਦੇ ਆ ਕਈ ਵਾਰੀ ਇਹਨਾਂ ਦੇ ਜੰਗਲਾਂ ਦੇ ਵਿੱਚ ਐਂਟਰ ਕੀਤਾ ਜਾਂਦਾ ਇਹਨਾਂ ਨੂੰ ਉੱਥੋਂ ਲਾਈਕ ਕੰਮ ਆਪਦਾ ਕੰਮ ਕਰਨ ਤੋਂ ਰੋਕਿਆ ਜਾਂਦਾ ਬਿਕੋਜ਼ ਕਈ ਲੋਕ ਕਹਿੰਦੇ ਨੇ ਕਿ ਅਸੀਂ ਇੱਥੇ ਆਪਣੀ ਜ਼ਮੀਨ ਅਤੇ ਆਉਣੀ ਆ ਠੀਕ ਹੈ ਤਾਂ ਉਹਨਾਂ ਦੇ ਕੰਮ ਦੇ ਵਿੱਚ ਇੰਟਰਫੇਰੈਂਸ ਕੀਤੀ ਜਾਂਦੀ ਹੈ ਤਾਂ ਕਿਹੜੀ ਪਰਟੀਕੁਲਰ ਏਜੰਸੀ ਨੇ ਨੋਟਿਸ ਇਸ਼ੂ ਕੀਤਾ ਹੈ ਸੈਂਟਰ ਨੂੰ ਸਟੇਟਸ ਨੂੰ ਵੀ ਅਤੇ ਜਿਹੜੀਆਂ ਆਪਣੀਆਂ ਯੂਨੀਅਨ ਟੈਰੀਟਰੀਜ਼ ਨੇ ਉਹਨਾਂ ਨੂੰ ਵੀ ਕਿ ਤੁਸੀਂ ਇਹਨਾਂ PVTs ਜਿਹੜੇ ਆ ਉਹਨਾਂ ਦੇ ਹਿਊਮਨ ਰਾਈਟਸ ਨੂੰ ਪ੍ਰੋਟੈਕਟ ਕਰੋ ਇਹਨਾਂ ਦੇ ਤੁਸੀਂ ਰਾਈਟਸ ਨਾ ਖੋਵੋ ਉਹਨਾਂ ਨੂੰ ਜੋ ਜਿਸ ਤਰ੍ਹਾਂ ਦੀ ਉਹ ਲਾਈਫ ਜੀਂਦੇ ਪਏ ਨੇ ਉਸ ਤਰ੍ਹਾਂ ਦੀ ਲਾਈਫ ਜੀਣ ਲਈ ਅਲਾਓ ਕੀਤਾ ਜਾਵੇ ਬਿਕੋਜ਼ ਉਹਨਾਂ ਕੋਲ ਵੀ Article 21 ਤਾਂ ਹੈ ਪਲਾਂ ਦੀ ਉਹਨਾਂ ਨੂੰ ਨਹੀਂ ਪਤਾ
ਕਿ ਉਹਨਾਂ ਕੋਲ ਕੁਝ ਕੰਸਟੀਟਿਊਸ਼ਨ ਵੀ ਹੈ, ਕੋਈ ਉਹਨਾਂ ਦੇ ਰਾਈਟਸ ਵੀ ਹੈਗੇ ਨੇ, ਬਟ ਆਪਾਂ ਨੂੰ ਤਾਂ ਪਤਾ ਨਾ ਕਿ ਉਹਨਾਂ ਦੀ ਕੋਲ ਉਹਨਾਂ ਦੀ ਰਾਈਟ ਟੂ ਲਾਈਫ ਹੈਗਾ ਹੈ, ਆਰਟੀਕਲ 21 ਜਿਹੜਾ ਉਹਨਾਂ ਕੋਲ ਹੈਗਾ, ਤਾਂ ਉਸ ਚੀਜ਼ ਦੀ ਪ੍ਰੋਟੈਕਸ਼ਨ ਦੇ ਵਾਸਤੇ ਇਹ ਜਿਹੜਾ ਨੋਟਿਸ ਇਸ਼ੂ ਕੀਤਾ ਉਹ ਕੀਤਾ ਗਿਆ NHRC, ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ। ਆਪਸ਼ਨ ਸੀ ਇਜ਼ ਦਾ ਰਾਈਟ ਆਂਸਰ, ਬਿਕੋਜ਼ ਜਿਹੜੀ NHRC ਹੈ ਉਹ ਬੇਸਿਕਲੀ ਕੰਮ ਕਰਦੀ ਹੈ ਹਿਊਮਨ ਰਾਈਟਸ ਨੂੰ ਪ੍ਰੋਟੈਕਟ ਕਰਨ ਦੇ ਲਈ। ਸੋ ਉਹਨਾਂ ਨੇ ਹੀ ਇਹ ਜਿਹੜਾ ਨੋਟਿਸ ਐਡਵਾਈਜ਼ਰੀ ਜਾਰੀ ਕੀਤੀ ਆ ਸੈਂਟਰ ਸਟੇਟਸ ਅਤੇ ਯੂਟਿਕਸ ਨੂੰ। National Human Rights Commission has issued an advisory to the center, states and UTs to ensure protection of human rights of all PVTGs. An advisory jehdi issue kiti gayi hai to ensure the protection of human rights of 75 total 75 jehde apne kol PVTGs hage ne 2011 di census di according gal kare te jehde 70 ਆਪਾਂ PVTGs ਕਹਿ ਰਹੇ ਹਾਂ ਨਾ, ਉਹਨਾਂ ਦੀ ਪਾਪੂਲੇਸ਼ਨ 1 ਲੱਖ ਤੋਂ ਵੀ ਘੱਟ ਹੈਗੀ ਆ, ਇਜ਼ ਲੈਸ ਦੈਨ ਓਨਲੀ 1 ਲੱਖ। ਸੋ ਇਹਨਾਂ ਨੂੰ ਪ੍ਰੋਟੈਕਟ ਕਰਨਾ, ਇਹਨਾਂ ਦੇ ਰਾਈਟਸ ਨੂੰ ਪ੍ਰੋਟੈਕਟ ਕਰਨਾ ਕੰਮ ਹੈਗਾ NHRC ਦਾ। NHRC ਦੇ ਬਾਰੇ ਆਪਾਂ ਕੁਝ ਦਿਨ ਪਹਿਲਾਂ ਹੀ ਨਿਊਜ਼ ਕਵਰ ਕੀਤੀ ਸੀ ਕਿ ਜਿਹੜੇ ਉਹਨਾਂ ਦੇ ਰੀਸੈਂਟਲੀ ਨਵੇਂ ਚੀਫ ਅਪੁਆਇੰਟ ਕੀਤੇ ਗਏ, ਉਹਨਾਂ ਦਾ ਨਾਮ ਕੀ ਹੈ, ਜਸਟਿਸ ਅਰੁਣ ਮਿਸ਼ਰਾ। ਤੋ ਇਹ ਵੀ ਆਪਾਂ ਨੂੰ ਪਤਾ ਹੋਣਾ ਚਾਹੀਦਾ, ਇਹ ਵੀ ਆਪਾਂ ਨੂੰ ਕੁਐਸਚਨ ਬਣ ਸਕਦਾ ਹੈ। ਨੈਕਸਟ, June 2021 ਵਿਚ ਆਫ ਦਾ ਫੋਲੋਇੰਗ CBSE ਕੋਲੈਬੋਰੇਟਡ ਟੂ ਇੰਟਰੋਡਿਊਸ ਕੋਡਿੰਗ ਫੋਰ ਕਲਾਸਿਸ 6 to 8 ਐਂਡ ਡੇਟਾ ਸਾਇੰਸ ਕਰਿਕੁਲਮ ਫੋਰ ਕਲਾਸ 8 to 12। ਮਤਲਬ ਜਿਹੜੀ CBSE ਆ, ਸੈਂਟਰਲ ਬੋਰਡ ਆਫ ਸੈਕੰਡਰੀ ਐਜੂਕੇਸ਼ਨ, ਉਹਨਾਂ ਨੇ ਕੋਲੈਬੋਰੇਟ ਕੀਤਾ ਇੱਕ ਪਰਟੀਕੁਲਰ ਇੱਕ ਔਨਲਾਈਨ ਪਲੈਟਫਾਰਮ ਦੇ ਨਾਲ, ਡਿਜੀਟਲ ਪਲੈਟਫਾਰਮ ਦੇ ਨਾਲ, ਤਾਂ ਕਿ ਜੋ ਸਟੂਡੈਂਟਸ ਹੈਗੇ ਨੇ 6ਵੀਂ ਤੋਂ ਲੈ ਕੇ 8ਵੀਂ ਕਲਾਸ ਦੇ, ਉਹਨਾਂ ਲਈ ਕੋਡਿੰਗ ਕਲਾਸਿਸ ਇੰਟਰੋਡਿਊਸ ਹੋ ਸਕਣ, ਅਤੇ ਜਿਹੜੇ ਸਟੂਡੈਂਟ ਹੈਗੇ ਨੇ 8th to 12th ਦੇ, ਉਹਨਾਂ ਦੇ ਲਈ ਡੇਟਾ ਸਾਇੰਸ ਦੀ ਕਰਿਕੁਲਮਸ ਐਡ ਹੋ ਸਕੇ। ਤਾਂ ਨਵੇਂ ਜਿਹੜਾ ਆਪਣਾ ਸੈਸ਼ਨ ਆ ਰਿਹਾ 2021-22 ਦਾ, ਉਸ ਸੈਸ਼ਨ ਦੇ ਲਈ ਇਹ ਕੰਮ ਹੋ ਰਿਹਾ, ਤਾਂ ਕਿ ਬੱਚਿਆਂ ਨੂੰ ਸਕਿੱਲਸ ਪ੍ਰੋਵਾਈਡ ਕੀਤੇ ਜਾ ਸਕਣ। ਸੋ ਇਹ ਕੋਲੈਬੋਰੇਸ਼ਨ ਐਪਲ ਨਾਲ ਹੋਈ ਹੈ, ਮਾਈਕਰੋਸੋਫਟ, ਓਰੇਕਲ ਕਾਰਪੋਰੇਸ਼ਨ ਜਾਂ ਫਿਰ ਸੋਨੀ ਕਾਰਪੋਰੇਸ਼ਨ, ਇਹ ਜਿਹੜੀ ਕੋਆਪਰੇਸ਼ਨ ਹੋਈ ਹੈ ਉਹ ਹੋਈ ਹੈ ਮਾਈਕਰੋਸੋਫਟ ਦੇ ਨਾਲ। ਸੋ CBSE ਨੇ ਕੋਲੈਬੋਰੇਟ ਕੀਤਾ ਮਾਈਕਰੋਸੋਫਟ ਦੇ ਨਾਲ, ਤਾਂ ਕਿ ਉਹ ਇਸ ਕੰਮ 'ਤੇ ਕਰ ਸਕਣ ਕਿ ਕੋਡਿੰਗ ਦੇ, ਬੱਚਿਆਂ ਨੂੰ ਕੋਡਿੰਗ ਪ੍ਰੋਵਾਈਡ ਕਰੇ, ਡੇਟਾ ਸਾਇੰਸ ਪ੍ਰੋਵਾਈਡ ਕਰਨੀ ਆ, ਉਸ ਉਹਨਾਂ ਨੌਲੇਜ ਦੇ ਲਈ ਮਾਈਕਰੋਸੋਫਟ ਦੇ ਨਾਲ ਕੋਲੈਬੋਰੇਟ ਕੀਤਾ ਗਿਆ CBSE ਦੇ ਦੁਆਰਾ। CBSE ਨੇ ਕੋਲੈਬੋਰੇਟ ਕੀਤਾ ਆਪਾਂ ਦੇਖ ਹੀ ਚੁੱਕੇ ਹਾਂ ਨਾ, ਉਹ ਇਹ ਸਾਰਾ ਕੰਮ ਕਿਉਂ ਹੋ ਰਿਹਾ, ਡੇਟਾ ਸਾਇੰਸ ਹੋ ਗਿਆ ਜਾਂ ਫਿਰ ਕੋਡਿੰਗ ਡਿਕੋਡਿੰਗ ਹੋ ਰਿਹਾ, ਇਹ ਕਿਉਂ ਹੋ ਰਿਹਾ, ਬਿਕੋਜ਼ ਜਿਹੜੀ ਆਪਣੀ ਨਵੀਂ ਐਜੂਕੇਸ਼ਨ ਪੋਲਿਸੀ ਆਈ ਸੀ 2020 ਦੇ ਵਿੱਚ, ਨਿਊ ਐਜੂਕੇਸ਼ਨ ਪੋਲਿਸੀ, ਉਸੇ ਦੀਆਂ ਲਾਈਨਸ ਦੇ ਅਕੋਰਡਿੰਗ ਇਹ ਕੰਮ ਹੋ ਰਿਹਾ, ਬਿਕੋਜ਼ ਉਹਦੇ ਵਿੱਚ ਮੈਂਸ਼ਨ ਕੀਤਾ ਗਿਆ ਸੀ ਕਿ ਆਪਾਂ ਸਕਿੱਲ ਬੱਚਿਆਂ ਵਿੱਚ ਇਨਹੈਂਸ ਕਰਨੀ ਆ, ਦੈਟਸ ਵਾਈ ਇਹ ਕੰਮ ਕੀਤਾ ਜਾ ਰਿਹਾ। ਮਾਈਕਰੋਸੋਫਟ ਨੇ ਸਪਲੀਮੈਂਟਰੀ ਹੈਂਡਬੁੱਕਸ ਵੀ ਬਣਾਈਆਂ ਨੇ ਕੋਡਿੰਗ ਦੇ ਲਈ ਵੀ ਪਲੱਸ ਡੇਟਾ ਸਾਇੰਸ ਦੇ ਲਈ ਵੀ, ਜੋ ਕਿ NCERT ਪੈਟਰਨ ਦੇ ਸਟਰਕਚਰ ਦੇ ਬੇਸਿਸ 'ਤੇ ਹੀ ਬਣੀਆਂ, ਤਾਂ ਕਿ ਬੱਚਿਆਂ ਨੂੰ ਕੋਈ ਵੀ ਡਿਫੀਕਲਟੀ ਨਾ ਹੋਵੇ, ਉਹ ਈਜ਼ਲੀ ਇਹਨਾਂ ਜਿਹੜੇ ਸਬਜੈਕਟਸ 'ਤੇ ਆਪਣਾ ਕੰਮ ਕਰ ਸਕਣ, ਇਹਨਾਂ ਸਬਜੈਕਟਸ ਦੇ ਵਿੱਚ ਆਪਣੀ ਮਹਾਰਤ ਹਾਸਲ ਕਰ ਸਕਣ। ਸੋ CBSE ਅਤੇ ਮਾਈਕਰੋਸੋਫਟ ਮਿਲ ਕੇ ਕੰਮ ਕਰ ਰਹੇ ਹਨ ਨਿਊ ਐਜੂਕੇਸ਼ਨ ਪੋਲਿਸੀ ਦੇ ਇਸ ਮੋਟਿਵ ਨੂੰ ਪੂਰਾ ਕਰਨ ਦੇ ਲਈ। ਨੈਕਸਟ, ਇੱਕ ਇੰਪੋਰਟੈਂਟ ਕੁਸ਼ਚਨ ਹੈ, ਆਪਾਂ ਅਕਸਰ ਹੀ ਸੁਣਦੇ ਹਾਂ ਕਿ ਕਿਸੇ ਜਗ੍ਹਾ ਦੇ ਜਿਵੇਂ ਰਾਈਸ ਨੂੰ ਜੀਓਗ੍ਰਾਫਿਕਲ ਇੰਡੀਕੇਸ਼ਨ ਦਾ ਟੈਗ ਮਿਲਿਆ ਹੁੰਦਾ, ਕਿ ਦਾਰਜਲਿੰਗ ਟੀ ਨੂੰ ਮਿਲਿਆ ਹੋਇਆ, ਕੋਲਾਪੁਰੀ ਚੱਪਲ ਹੈ, ਤੋ ਇਸ ਤਰ੍ਹਾਂ ਦੇ ਅਲੱਗ ਅਲੱਗ ਪ੍ਰੋਡਕਟਸ ਹੁੰਦੇ ਨੇ, ਉਹਨਾਂ ਨੂੰ ਜੀਓਗ੍ਰਾਫਿਕਲ ਇੰਡੀਕੇਸ਼ਨ ਦਾ ਟੈਗ ਮਿਲਿਆ ਹੁੰਦਾ। ਹੁਣ ਇਸ ਟੈਗ ਮਿਲਣ ਦਾ ਮਤਲਬ ਕੀ ਹੈ, ਇਹ ਟੈਗ ਮਿਲਣ ਦਾ ਮਤਲਬ ਹੁੰਦਾ ਹੈ ਕਿ ਅਗਰ ਉਹ ਚੀਜ਼ ਬਣ ਰਹੀ ਹੈ, ਜਿਵੇਂ ਆਪਣੇ ਪੰਜਾਬ ਵਿੱਚ ਬਾਸਮਤੀ ਰਾਈਸ ਹੈ, ਉਸਨੂੰ ਟੈਗ ਮਿਲਿਆ ਵਾ ਜੀਓਗ੍ਰਾਫਿਕਲ ਇੰਡੀਕੇਸ਼ਨ ਦਾ, ਮਤਲਬ ਇਹ ਜਿਹੜਾ ਪੰਜਾਬ ਦਾ ਜੀਓਗ੍ਰਾਫਿਕਲ ਏਰੀਆ, ਇਹ ਰਾਈਸ ਸਿਰਫ ਉੱਥੇ ਅੱਛੀ ਕੁਆਲਿਟੀ ਦੇ ਮਿਲਣਗੇ। ਇਸ ਤਰ੍ਹਾਂ ਹੀ ਰੈੱਡ ਰਾਈਸ ਹੈਗੇ ਆ ਅਸਮ ਦੇ, ਜਾਂ ਫਿਰ ਸ਼ਾਹੀ ਲੀਚੀ ਹੈ ਬਿਹਾਰ ਦੀ, ਕਿ ਉਹ ਉਸੇ ਰੀਜ਼ਨ ਦੇ ਵਿੱਚ ਹੀ ਅੱਛੀ ਮਿਲੇਗੀ। ਦਾਰਜਲਿੰਗ ਟੀ ਜਿਹੜੀ ਆ ਅਸਾਮ ਦੀ ਹੋ ਗਈ, ਇਸ ਤਰ੍ਹਾਂ ਅਲੱਗ ਅਲੱਗ ਪ੍ਰੋਡਕਟਸ ਹੈਗੇ ਆ। ਤੋ ਜੀਓਗ੍ਰਾਫਿਕਲ ਇੰਡੀਕੇਸ਼ਨ ਟੈਗ ਦੇਣ ਦਾ ਮਤਲਬ ਇਹ ਹੁੰਦਾ ਕਿ ਉਸ ਪ੍ਰੋਡਕਟ ਦੀ ਮਾਰਕੀਟ ਵੈਲਿਊ ਫਿਰ ਇਨਕਰੀਜ਼ ਹੋ ਜਾਂਦੀ ਹੈ, ਕਿਉਂਕਿ ਸ਼ੋਅ ਕਰਦੇ ਨੇ ਕਿ ਹਾਂ ਇਹ ਉਸ ਏਰੀਆ ਦੀ ਪਰਟੀਕੁਲਰ ਚੀਜ਼ ਹੈ, ਖਾਸੀਅਤ ਵਾਲੀ ਚੀਜ਼ ਹੈ। ਤਾਂ ਇਹ ਸਾਰਾ ਕੰਮ ਕੌਣ ਕਰਦਾ? ਵਰਲਡ ਇੰਟਲੈਕਚੁਅਲ ਪ੍ਰੋਪਰਟੀ ਔਰਗਨਾਈਜੇਸ਼ਨ ਹੈਗੀ ਆ, ਵਿਪੋ ਜਿਸ ਦਾ ਨਾਮ ਹੈ, ਉਸ ਦੇ ਅਕੋਰਡਿੰਗ ਇਹ ਟੈਕਸ ਦਿੱਤੇ ਜਾਂਦੇ ਆ। ਤਾਂ ਆਪਾਂ ਰੱਖਣਾ ਕਿਸ ਕਿਸ ਪ੍ਰੋਡਕਟ ਲਈ ਇਹ ਮਿਲਦੇ ਨੇ? ਫੂਡ ਸਟੱਫ ਹੋ ਗਿਆ, ਇੰਡਸਟਰੀਅਲ ਪ੍ਰੋਡਕਟ, ਹੈਂਡੀਕ੍ਰਾਫਟਸ, ਵਾਈਨਸ ਐਂਡ ਸਪਿਰਿਟ ਡਰਿੰਕਸ, ਐਗਰੀਕਲਚਰ ਪ੍ਰੋਡਕਟਸ। ਸੋ ਕਿਹੜੇ ਇਹਨਾਂ ਦੇ ਵਿੱਚ ਪ੍ਰੋਡਕਟਸ ਲਈ ਜੀਓਗ੍ਰਾਫਿਕਲ ਇੰਡੀਕੇਸ਼ਨ ਟੈਕਸ ਮਿਲਦੇ ਨੇ? ਸੋ ਜਿਹੜੇ ਟੈਗ ਮਿਲਦੇ ਆ ਉਹ ਸਾਰੇ ਦੇ ਸਾਰੇ ਵਾਸਤੇ ਮਿਲਦੇ ਆ। ਫੂਡ ਸਟੱਫ, ਜਿਵੇਂ ਆਪਾਂ ਮੈਂ ਤੁਹਾਨੂੰ ਹੁਣੇ ਦੱਸਿਆ ਕਿ ਦਾਰਜਲਿੰਗ ਟੀ ਹੈ, ਜਾਂ ਫਿਰ ਬਾਸਮਤੀ ਰਾਈਸ ਹੈ, ਜਾਂ ਫਿਰ ਆਪਾਂ ਕਹੀਏ ਸ਼ਾਹੀ ਲੀਚੀ ਹੈ, ਤਾਂ ਇਹਨਾਂ ਨੂੰ ਜੀਓਗ੍ਰਾਫਿਕਲ ਇੰਡੀਕੇਸ਼ਨ ਟੈਗ ਮਿਲੇ ਹੋਏ ਆ। ਇੰਡਸਟਰੀਅਲ ਪ੍ਰੋਡਕਟਸ ਜਿਵੇਂ ਕਿ ਕਲੋਥਸ ਹੋ ਗਏ, ਜਾਂ ਫਿਰ ਕੋਲਾਪੁਰੀ ਚੱਪਲ ਹੈ, ਹੈਂਡੀਕ੍ਰਾਫਟਸ ਹੋ ਗਏ, ਉਹਨਾਂ ਨੂੰ ਵੀ ਮਿਲਦੇ ਆ। ਵਾਈਨਸ ਜਾਂ ਫਿਰ ਕੋਈ ਡਰਿੰਕ ਹੁੰਦੀ ਆ ਪਰਟੀਕੁਲਰ, ਉਹਨੂੰ ਵੀ ਮਿਲਦੇ ਨੇ। ਐਗਰੀਕਲਚਰ ਪ੍ਰੋਡਕਟ ਨੂੰ ਤਾਂ ਮਿਲਦੇ ਹੀ ਮਿਲਦੇ ਆ। ਸੋ ਇਹਨਾਂ ਸਭ ਤਰ੍ਹਾਂ ਦੇ ਪ੍ਰੋਡਕਟਸ ਨੂੰ ਜੀਓਗ੍ਰਾਫਿਕਲ ਇੰਡੀਕੇਸ਼ਨ ਟੈਗਸ ਮਿਲਦੇ ਆ, ਤਾਂ ਕਿ ਇਹਨਾਂ ਨੂੰ ਪ੍ਰਿਵੈਂਟ ਕੀਤਾ ਜਾ ਸਕੇ, ਇਹਨਾਂ ਦੀ ਮਾਰਕੀਟ ਜਿਹੜੀ ਆ ਉਹ ਅੱਛੀ ਬਣਾਈ ਜਾ ਸਕੇ, ਇਹਨਾਂ ਨੂੰ ਅੱਛੇ ਪ੍ਰਾਈਸਿਸ ਮਿਲ ਸਕਣ। ਸੋ ਆਪਸ਼ਨ ਸੀ ਆਪਣਾ ਰਾਈਟ ਆਂਸਰ ਹੋਏਗਾ। 1, 2, 3, 4 ਐਂਡ 5 ਆਲ ਦਾ ਵਰਬ ਸਟੇਟਮੈਂਟਸ ਆਰ ਕਰੈਕਟ।
The World Intellectual Property Organization, WIPO, जिस दा नाम है, वो define कर दिया GI tag नू as a sign used for on products that have a specific geographical origin. मतलब एक particular area दे विचो product बन रहा, उस चीज़ नू show कर लिया, आपा एक sign दे देने हैं, जिन्हों आपा कहने हैं geographical indication. ये जिहड़ा product हुंदा उहदे विच आवदियां एक proper qualities हुंदियां ने, उन्हां दी आवदी एक reputation हुंदी है, so उस दे वजह से इन्हां नू ये tag मिलदा. GI tags जिहड़े आ typically use कीते जांदे आ agricultural product हो गए, food stuff, handicrafts, industrial products हो गए, wine and spirit drinks हो गए, दार्जिलिंग टी जिवें इंडिया दे विच आ कुल्लू शाल हो गए, मैसूर दी अगरबत्ती है, देन फ्रांस दी शैंपेन आ, स्विस दी वॉचेस हैगियां ने, so ये कुछ examples हैगियां, some of the example, बहुत सारे products नू GI tag मिले हुए आ, so इन्हां दी example है, इन्हां products GI tag ਮਿਲਦੇ ਨੇ ਇੰਟਰਨੈਸ਼ਨਲੀ ਜੀ ਆਈ ਟੈਗ ਜਿਹੜੇ ਆ ਉਹ ਕਵਰ ਹੁੰਦੇ ਆ ਐਜ਼ ਅ ਐਲੀਮੈਂਟ ਆਫ ਇੰਟਲੈਕਚੁਅਲ ਪ੍ਰੋਪਰਟੀ ਰਾਈਟਸ ਇੰਟਲੈਕਚੁਅਲ ਮਤਲਬ ਕਿਸੇ ਬੰਦੇ ਦੀ ਆਮ ਦੇ ਸਕਿੱਲਸ ਹੈਗੀਆਂ ਸੀ ਉਹਨਾਂ ਸਕਿੱਲਸ ਦੇ ਬੇਸਿਸ ਤੇ ਉਹਨਾਂ ਨੇ ਉਹ ਚੀਜ਼ ਨੂੰ ਬਣਾਇਆ ਸੋ ਉਹਦੇ ਲਈ ਇਹ ਪ੍ਰੈਜੈਂਟ ਹੁੰਦੇ ਆ ਐਂਡ ਇੱਕ ਪਾਰਟ ਹੈਗਾ ਇੱਕ ਕਨਵੈਨਸ਼ਨ ਦਾ ਜਿਹੜੀ ਕਿ ਪੈਰਿਸ ਕਨਵੈਨਸ਼ਨ ਹੋਈ ਸੀ ਫੋਰ ਦਾ ਪ੍ਰੋਟੈਕਸ਼ਨ ਆਫ ਇੰਡਸਟਰੀਅਲ ਪ੍ਰੋਪਰਟੀ ਐਂਡ ਆਲਸੋ ਇਹ ਕਵਰ ਕੀਤੇ ਰਹਿੰਦੇ ਆ ਟ੍ਰਿਪਸ ਕੀ ਆ ਟ੍ਰੇਡ ਰਿਲੇਟਡ ਆਸਪੈਕਟਸ ਆਫ ਇੰਟਲੈਕਚੁਅਲ ਪ੍ਰੋਪਰਟੀ ਰਾਈਟ ਕਿਉਂਕਿ ਗੁੱਡਸ ਨੂੰ ਤਾਂ ਆਪਾਂ ਪ੍ਰੋਟੈਕਟ ਕਰ ਲਾਂਗੇ ਬਟ ਜਿਹੜੇ ਕਿਸੇ ਬੰਦੇ ਦੀਆਂ ਸਕਿੱਲਸ ਹੁੰਦੀਆਂ ਉਸਨੂੰ ਕਿਵੇਂ ਕਾਪੀ ਕਰਾਂਗੇ ਤਾਂ ਉਹ ਸਾਰੀਆਂ ਚੀਜ਼ਾਂ ਨੂੰ ਟ੍ਰੇਡਮਾਰਕ ਦੇਣ ਦੇ ਲਈ ਇਹ ਜਿਹੜੇ ਬਣਾਏ ਗਏ ਆ ਜੀ ਆਈ ਟੈਗ ਜੀਓਗ੍ਰਾਫੀਕਲ ਇੰਡੀਕੇਸ਼ਨ ਟੈਗ ਤੁਹਾਡੇ ਲਈ ਕੁਐਸਚਨ ਹੈ ਤੁਸੀਂ ਦੱਸੋਗੇ ਪੰਜਾਬ ਵਿੱਚ ਕਿੰਨੇ ਜੀ ਆਈ ਟੈਗ ਮਿਲੇ ਹੋਏ ਆ ਕਿਹੜੇ ਕਿਹੜੇ ਪ੍ਰੋਡਕਟ ਨੂੰ ਮਿਲੇ ਹੋਏ ਆ ਇੱਕ ਤਾਂ ਤੁਹਾਨੂੰ ਮੈਂ ਆਲਰੇਡੀ ਦੱਸਤਾ ਕਿ ਬਾਸਮਤੀ ਰਾਈਸ ਨੂੰ ਮਿਲਿਆ ਹੋਇਆ ਸੈਕਿੰਡ ਜਿਹੜਾ ਹੈ ਤੁਸੀਂ ਉਹਦਾ ਨਾਮ ਦੱਸਣਾ ਜਿਸ ਨੂੰ ਜੀ ਆਈ ਟੈਗ ਮਿਲਿਆ ਹੋਇਆ ਪੰਜਾਬ ਦੇ ਵਿੱਚ ਨੈਕਸਟ ਆਪਣੇ ਕੋਲ ਇੱਕ ਪ੍ਰਾਈਜ਼ ਦਾ ਕੁਐਸਚਨ ਹੋ ਰਿਹਾ ਡੇਵਿਡ ਡੇਓਸ ਨੂੰ ਇੰਟਰਨੈਸ਼ਨਲ ਬੁੱਕਰ ਪ੍ਰਾਈਜ਼ ਮਿਲਿਆ ਕਿਸ ਨੋਵਲ ਵਾਸਤੇ ਮਿਲਿਆ ਸੋ ਇੰਟਰਨੈਸ਼ਨਲ ਬੁੱਕਰ ਪ੍ਰਾਈਜ਼ ਕਾਫੀ ਅੱਛਾ ਪ੍ਰਾਈਜ਼ ਹੈ ਹਰ ਸਾਲ ਇਹ ਹੁੰਦੇ ਨੇ ਕੁਐਸਚਨ ਵੀ ਬਣਦੇ ਆ ਤਾਂ ਡੇਵਿਡ ਡੇਓਸ ਹੈ ਜਿਹੜੇ ਉਹਨਾਂ ਨੂੰ ਇਹ ਪ੍ਰਾਈਜ਼ ਮਿਲਿਆ ਤਾਂ ਕਿਸ ਚੀਜ਼ ਲਈ ਮਿਲਿਆ ਉਹਨਾਂ ਦਾ ਇੱਕ ਨੋਵਲ ਹੈ ਐਟ ਨਾਈਟ ਆਲ ਬਲੱਡ ਇਜ਼ ਬਲੈਕ ਤੋ ਇਸ ਨਾਵਲ ਵਾਸਤੇ ਉਹਨਾਂ ਨੂੰ ਇਹ ਜਿਹੜਾ ਇੰਟਰਨੈਸ਼ਨਲ ਬੁੱਕਰ ਪ੍ਰਾਈਜ਼ ਉਹ ਅਵਾਰਡ ਕੀਤਾ ਗਿਆ ਆਪਸ਼ਨ ਬੀ ਇਜ਼ ਦਾ ਰਾਈਟ ਆਨਸਰ ਡੇਵਿਡ ਡਾਇਪ ਹੈਜ਼ ਵੋਨ ਦਾ ਇੰਟਰਨੈਸ਼ਨਲ ਬੁੱਕਰ ਪ੍ਰਾਈਜ਼ ਫੋਰ ਫਿਕਸ਼ਨ ਮਾਡਲ ਨਾਵਲ ਸੀਗਾ ਆਲ ਨਾਈਟ ਆਲ ਬਲੱਡ ਇਜ਼ ਬਲੈਕ ਬਾਈ ਫਰੈਂਚ ਰਾਈਟਰ ਡੇਵਿਡ ਡਾਇਪ ਤਾਂ ਆਪਾਂ ਨੂੰ ਇਹ ਵੀ ਪੁੱਛਿਆ ਜਾ ਸਕਦਾ ਕਿ ਫਰੈਂਚ ਜਿਹੜੇ ਇਹ ਜਿਹੜੇ ਰਾਈਟਰ ਹੈਗੇ ਨੇ ਡੇਵਿਡ ਡਾਇਪ ਕਿਸ ਕੰਟਰੀ ਨੂੰ ਬਿਲੋਂਗ ਕਰਦੇ ਤੋ ਫਰੈਂਚ ਨੂੰ ਬਿਲੋਂਗ ਕਰਦੇ ਆ ਸੋ ਇਹਨਾਂ ਨੂੰ ਇਹ ਪ੍ਰਾਈਜ਼ ਮਿਲਿਆ ਇਹਦਾ ਮਤਲਬ ਕੀ ਹੁੰਦਾ ਕਿ ਫਿਕਸ਼ਨ ਦਾ ਮਤਲਬ ਕਿਸੇ ਵੀ ਲੈਂਗੁਏਜ 'ਚ ਹੋ ਸਕਦੇ ਆ ਫਿਕਸ਼ਨ ਹੋ ਸਕਦੇ ਆ ਦੈਨ ਇਹਨਾਂ ਦਾ ਬਸ ਇਹ ਆ ਕਿ ਟਰਾਂਸਲੇਟਰ ਉਹਨਾਂ ਨੂੰ ਇੰਗਲਿਸ਼ ਦੇ ਵਿੱਚ ਕਰਿਆ ਹੋਣਾ ਜ਼ਰੂਰੀ ਆ ਫਿਰ ਇਹ ਪ੍ਰਾਈਜ਼ ਮਿਲਦਾ ਬੁੱਕਰ ਪ੍ਰਾਈਜ਼ ਸੋ ਕਿਸ ਨੂੰ ਮਿਲਿਆ ਡੇਵਿਡ ਡਾਇਪ ਨੂੰ ਵਿਚ ਕੰਟਰੀ ਹੈਜ਼ ਬੀਨ ਸ਼ਡਿਊਲਡ ਐਜ਼ ਅ ਸਬਸਟੀਟਿਊਟ ਫੋਰ ਦਾ ਕੈਨੇਡੀਅਨ ਗ੍ਰੈਂਡ ਪ੍ਰਿਕਸ ਫੋਰ ਜੂਨ 2021 ਜੂਨ 2021 ਦੇ ਜਿਹੜੇ ਆਪਣੇ ਕੋਲ ਗ੍ਰੈਂਡ ਪ੍ਰਿਕਸ ਹੋਣੇ ਸੀ ਕੈਨੇਡਾ ਦੇ ਉਹਨਾਂ ਨੂੰ ਸ਼ਿਫਟ ਕਰਤਾ ਕਿਹੜੀ ਕੰਟਰੀ ਦੇ ਵਿੱਚ ਮਤਲਬ ਕਿਉਂਕਿ ਹੋ ਸਕਦਾ ਕੈਨੇਡਾ ਦੇ ਵਿੱਚ ਕੋਵਿਡ-19 ਦਾ ਕੁਛ ਇੰਪੈਕਟ ਹੋਵੇ ਜਾਂ ਉਹਨਾਂ ਨੇ ਇਸ ਵਜ੍ਹਾ ਕਰਕੇ ਹੋਸਟ ਕਰਨ ਤੋਂ ਮਨਾ ਕਰਤਾ ਹੋਵੇ ਤਾਂ ਕਿਹੜੀ ਕੰਟਰੀ ਹੁਣ ਇਸ ਨੂੰ ਹੋਸਟ ਕਰੇਗੀ ਬ੍ਰਾਜ਼ੀਲ ਟਰਕੀ ਚਿਲੇ ਜਾਂ ਫਿਰ ਮੈਕਸੀਕੋ ਸੋ ਇਹ ਜਿਹੜੀ ਕੰਟਰੀ ਹੈ ਉਹ ਹੈਗੀ ਆਪਣੇ ਕੋਲ ਟਰਕੀ ਇਸ ਨੂੰ ਹੋਸਟ ਕਰਨ ਜਾ ਰਹੀ ਹੈ ਜਿਹੜਾ ਕਿ ਕੈਨੇਡੀਅਨ ਗ੍ਰੈਂਡ ਪ੍ਰਿਕਸ ਹੋਣਾ ਸੀ ਨਾ ਹੁਣ ਹੋਏਗਾ ਟਰਕੀ ਗ੍ਰੈਂਡ ਪ੍ਰਿਕਸ ਆਪਸ਼ਨ ਬੀ ਇਜ਼ ਦਾ ਰਾਈਟ ਆਨਸਰ ਸਿੰਗਾਪੁਰ ਗ੍ਰੈਂਡ ਪ੍ਰਿਕਸ ਜਿਹੜਾ ਹੈ ਉਹ ਵੀ ਕਾਲਡ ਆਫ ਹੋ ਗਿਆ ਕਿਉਂਕਿ ਆਪਣੇ ਕੋਲ ਪਤਾ ਕੋਵਿਡ-19 ਦੇ ਇੰਪੈਕਟ ਕਰਕੇ ਬਹੁਤ ਸਾਰੇ ਜਿਹੜੇ ਈਵੈਂਟਸ ਨੇ ਉਹ ਪੋਸਟਪੋਨ ਹੋ ਰਹੇ ਆ ਉਹਨਾਂ ਦੀ ਲੋਕੇਸ਼ਨ ਬਦਲੀ ਹੈ ਤਾਂ ਸਿੰਗਾਪੁਰ ਗ੍ਰੈਂਡ ਪ੍ਰਿਕਸ ਜਿਹੜਾ ਹੈ ਉਹ ਵੀ ਕਾਲਡ ਆਫ ਹੋ ਗਿਆ ਸੀ ਫਾਰਮੂਲਾ 1 ਜਿਹੜਾ ਹੈ ਉਹ ਵੀ ਹੋ ਗਿਆ ਸੀ ਖਤਮ ਮਤਲਬ ਸੌਰੀ ਕੈਂਸਲ ਟਰਕੀ ਚਾਈਨਾ ਅਤੇ ਕੁਛ ਹੋਰ ਜਿਹੜੇ ਹੈਗੇ ਨੇ ਆਸਟ੍ਰੀਅਨ ਉਹਨਾਂ ਦੇ USA ਵਗੈਰਾ ਉਹ ਅਲੱਗ ਅਲੱਗ ਰਿਪਲੇਸਮੈਂਟ ਦੇ ਲਈ ਕੰਸੀਡਰ ਕਰੇ ਜਾ ਰਹੇ ਆ ਐਂਡ ਨਾਓ ਟਰਕੀ ਨੂੰ ਇਹ ਜਿਹੜਾ ਸ਼ਡਿਊਲ ਕਰ ਦਿੱਤਾ ਗਿਆ ਕੈਨੇਡੀਅਨ ਗ੍ਰੈਂਡ ਪ੍ਰਿਕਸ ਜਿਹੜਾ ਕਿ 2021 ਦੇ ਵਿੱਚ ਹੋਣਾ ਸੀ ਬਿਕੋਜ਼ ਕੈਨੇਡਾ ਦੇ ਵਿੱਚ ਹੋ ਸਕਦਾ ਕੋਈ ਕੰਡੀਸ਼ਨ ਅਰਾਈਜ਼ ਹੋਈ ਹੋਈ ਜਿਹਦੇ ਕਰਕੇ ਸਬਸਟੀਟਿਊਟ ਕਰਨ ਦੀ ਲੋੜ ਪਈ ਸੋ ਸਪੋਰਟਸ ਦਾ ਕੁਐਸਚਨ ਹੈ ਕੈਨੇਡੀਅਨ ਗ੍ਰੈਂਡ ਪ੍ਰਿਕਸ ਹੁਣ ਕੀ ਹੋਣ ਜਾ ਰਿਹਾ ਟਰਕੀ ਗ੍ਰੈਂਡ ਪ੍ਰਿਕਸ ਨੈਕਸਟ ਕੁਐਸਚਨ ਸੋਰੀ ਟਰਕੀ ਦੀ ਕੁਛ ਇਨਫੋਰਮੇਸ਼ਨ ਹੈ ਟਰਕੀ ਜਿਹੜੀ ਆ ਕੈਪੀਟਲ ਉਹਦੀ ਅੰਕਾਰਾ ਹੈ ਕਰੰਸੀ ਹੈਗੀ ਟਰਕਿਸ਼ ਲਾਇਰਾ ਪ੍ਰੈਜ਼ੀਡੈਂਟ ਹੈਗੇ ਨੇ ਇਰੋਡਗਨ ਜਿਹੜੇ ਆ ਨੈਸ਼ਨਲ ਸਪੋਰਟ ਹੈਗੀ ਆ ਆਇਲ ਰੈਸਲਿੰਗ ਇਹ ਜਿਹੜੀ ਟਰਕੀ ਆ ਉਹ ਲੋਕੇਟਡ ਹੈ ਯੂਰਪ ਦੇ ਵਿੱਚ ਸੋ ਟਰਕੀ ਦੇ ਬਾਰੇ ਇਹ ਕੁਛ ਇਨਫੋਰਮੇਸ਼ਨ ਹੈ ਜੋ ਆਪਾਂ ਨੂੰ ਪਤਾ ਹੋਣੀ ਚਾਹੀਦੀ ਹੈ ਯੂਨੀਅਨ ਮਿਨਿਸਟਰ ਆਫ ਸਟੇਟ ਫੋਰ ਫਾਈਨਾਂਸ ਐਂਡ ਕਾਰਪੋਰੇਟ ਅਫੇਅਰਸ ਅਨੁਰਾਗ ਸਿੰਘ ਠਾਕੁਰ ਉਹਨਾਂ ਨੇ ਇੱਕ ਲਾਂਚ ਕੀਤਾ ਹੈ ਬੁੱਕਸ ਆਫ ਇਨਵੈਸਟਰ ਐਜੂਕੇਸ਼ਨ ਐਂਡ ਪ੍ਰੋਟੈਕਸ਼ਨ ਫੰਡ ਅਥਾਰਟੀ ਸੋ ਕਿਹੜੀ ਬੁੱਕ ਜਿਹੜੀ ਆ ਇਨਵੈਸਟਰ ਐਜੂਕੇਸ਼ਨ ਦੇ ਪ੍ਰੋਟੈਕਸ਼ਨ ਫੰਡ ਅਥਾਰਟੀ ਦੇ ਲਈ ਇਹ ਲਾਂਚ ਕੀਤੀ ਗਈ ਆ ਇਸ ਨੂੰ ਪੈਸਾ ਖਾਤਾ ਹਿਸਾਬ ਕੀ ਕਿਤਾਬ ਜਾਂ ਫਿਰ ਖਾਤਾ ਟੂਲ ਜਾਂ ਫਿਰ ਮਨੀ ਮੈਨੇਜਰ ਕਿਹੜੇ ਨਾਮ ਨਾਲ ਜਾਣਦੇ ਆ ਸੋ ਇਹ ਜਿਹੜੀ ਬੁੱਕ ਹੈ ਜਿਸਨੂੰ ਲਾਂਚ ਕੀਤਾ ਗਿਆ ਆਪਣੀ ਮਿਨਿਸਟਰ ਆਫ ਸਟੇਟ ਫੋਰ ਫਾਈਨਾਂਸ ਐਂਡ ਕਾਰਪੋਰੇਟ ਅਫੇਅਰਸ ਅਨੁਰਾਗ ਸਿੰਘ ਠਾਕੁਰ ਉਸਦਾ ਨਾਮ ਹੈ ਹਿਸਾਬ ਕੀ ਕਿਤਾਬ ਆਪਸ਼ਨ ਬੀ ਇਜ਼ ਦਾ ਰਾਈਟ ਆਨਸਰ ਯੂਨੀਅਨ ਮਿਨਿਸਟਰ ਆਫ ਸਟੇਟ ਫੋਰ ਫਾਈਨਾਂਸ ਐਂਡ ਕੰਟਰੋਲ ਅਫੇਅਰਸ ਅਨੁਰਾਗ ਸਿੰਘ ਠਾਕੁਰ ਹੈਜ਼ ਲਾਂਚਡ ਇਨਵੈਸਟਰ ਐਜੂਕੇਸ਼ਨ ਐਂਡ ਪ੍ਰੋਟੈਕਸ਼ਨ ਫੰਡ ਅਥਾਰਟੀਜ਼
हिसाब की किताब। सो जो IEPFA की बुक है डिवेलप किया इसनों कॉमन सर्विस सेंटर ई गवर्नेंस एज अ पार्ट ऑफ दैट ट्रेनिंग टूल, उनका एक ट्रेनिंग टूल है हिसाब की किताब। सीरीज हैगी छे शॉर्ट फिल्म होगी, पाँच पाँच मिनट की एक शॉर्ट फिल्म होएगी। बेसिक यहाँ काम की है कि जो बजट अपना होंगे प्लस सेविंग्स ने उन्हों की इंपोर्टेंस न हाईलाइट करना ताकि उन्होंने बारे अवेयरनेस जनरेट हो सके। बुक का नाम क्या है, हिसाब की किताब। नेक्स्ट अपने को एक छोटी जी इन्फॉर्मेशन है कि WHO ने नेमिंग की है जो भी COVID-19 के वेरियंट्स अलग अलग जगह पर चल रहे हैं। बिकॉज पहला कंडीशन यह हो रही थी कि अगर चाइना तो कोई वेरियंट आया आप कह देंगे चाइनीज वायरस, इंडिया का कोई वेरियंट आया आप कह देंगे इंडियन वायरस, UK का आया आप कह देंगे UK का वायरस। हूँ ये थोड़ा ना कंट्री ने पैदा किया उसका कोई पर्टिकुलर नेम है जो भी वायरस है, तो जिमें अपने नेम ने या फिर साइक्लोन से नेम होंगे उस तरह WHO ने वर्ल्ड हैल्थ ऑर्गनाइजेशन ने जोड़े अपने को वेरियंट्स है COVID-19 के उन्होंने नेम भी रखे आ। सो ये नेम आप देख लें, एल्फा रखा UK का, बीटा हैगा साउथ अफ्रीका का। सो जिन्हें भी ये जो नेम है ना वो ग्रीक नेम्स से रखे गए, एल्फा UK का, बीटा वो साउथ अफ्रीका का है, गामा वायरस साउथ अफ्रीका का ही है, मतलब साउथ अफ्रीका के दो हो गए बीटा तो गामा। इंडिया के भी दो ने डेल्टा एंड कप्पा, ये इंडिया के दो वायरस ने गे। एपसाइलन जोड़ा है USA का है, लोटा भी USA का, जैटा ब्राज़ील का एंड थेटा फिलीपाइंस का। सो ये कुछ नेम्स ने जोड़े अपने वेरियंट्स जिन्हें भी आए COVID-19 के उन्होंने रखे गए बाई WHO। सो इस तरह अपने कुछ इंपॉर्टेंट करंट अफेयरस जो कि आप डिस्कस कर रहे हैं, तो उम्मीद है थोड़ा पसंद आए होंगे। अगर थोड़ा वीडियो पसंद आई हो लाइक शेयर से सबसक्राइब जरूर करना। मिलते हैं कल के सैशन कुछ होर इंपॉर्टेंट करंट अफेयरस नाल। टिल दैन बाय बाय, टेक केयर, जय हिंद।